ਇਹ ਗੱਲ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ। ਇਹਨੂੰ ਕੱਟੋ ਜਾਂ ਤੂੰ ਪ੍ਰਧਾਨ ਸਾਹਿਬ ਮਾਰ ਲਓ ਤੁਸੀਂ ਵੀ ਇੱਕ ਕਰ ਆਇਆ ਬਾੜ ਪੁੱਤ ਮਨਿੰਦਰ ਦਾ ਹੋਣਾ ਉਹ ਕਰ ਕੱਟ ਕੇ ਪ੍ਰਧਾਨ ਦੇ ਮੂੰਹ ਲਾਓ ਦੂਏ ਤਰ੍ਹਾਂ ਕੱਟ ਕਰਨੇ ਮੇਰਾ ਪੁੱਤ ਸ਼ਾਬਾਸ਼ ਹੌਲੀ ਦੇ ਨਹੀਂ ਹੌਲੀ ਦਾ ਬਾਹਰ ਚੱਲਣਾ ਕੋਈ ਨਹੀਂ ਕਰਦਾ ਕੱਟ ਲੈਣ ਇਹਨੂੰ ਜਿਹਦਾ ਕਰਦਾ ਕੱਟ ਲੈਣ ਦੇ ਹੌਲੀ ਦੇ ਨਹੀਂ ਬਸ ਵਾਹ ਠੀਕ ਹੈ ਸਭ ਠੀਕ ਹੈ ਉਹ ਮਾਲਕ ਚੱਲ ਗਿਆ ਆਵੇ ਸਾਹਮਣੇ ਆਪੇ ਖੜੇ ਜਿਹੜਾ ਮੇਰਾ ਕੰਮ ਨਹੀਂ ਹੈ ਹਾਂਜੀ ਹਾਂਜੀ ਕੋਈ ਨਹੀਂ ਇਦਾਂ ਸਭ ਕੁਝ ਸਾਹਮਣੇ ਚੱਲ ਸਾਰਾ ਰਾਮ ਨੇ ਇਹ ਨਹੀਂ ਜਾਣਦੇ ਇਹਦਾ ਪਤਾ ਕਿੱਥੇ ਕਿਹੜੀ ਚੀਜ਼ And I find myself wondering what did happen to the last 10. I ran away with my life, fast forward, never turn back again. It's kind of funny that the more we pass time, the more we need to set the rewind. And 19 was the year I had to leave you, but now I'm seeing all the signs. It's